ਸਤਿ ਸ਼੍ਰੀ ਅਕਾਲ। ਵਰਡ ਨਿਊਜ਼ ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਰਮਨ ਬਾਜਵਾ। ਖਬਰਾਂ ਦਾ ਵਿਸਥਾਰ ਕਰਾਂਗੇ, ਪਰ ਸਭ ਤੋਂ ਪਹਿਲੇ ਇੱਕ ਨਜ਼ਰ ਹੁਣ ਤੱਕ ਦੀਆਂ ਹੈਡਲਾਈਨਸ ਤੇ। ਅਮਰੀਕਾ ਵਿੱਚ ਖਾਲਸਾ ਸਾਜਨਾ ਦਿਵਸ ਮੌਕੇ ਪੰਜਾਬੀ ਭਾਈਚਾਰੇ ਨੂੰ ਮਿਲਿਆ ਵੱਡਾ ਤੋਹਫਾ। ਵਿਸਾਖੀ ਮੌਕੇ ਅਮਰੀਕੀ ਕਾਂਗਰਸ ਦੇ ਰਿਕਾਰਡ ਵਿੱਚ ਦਰਜ ਹੋਇਆ ਖਾਲਸਾ ਸਾਜਨਾ ਦਿਵਸ। यूके ਦੀ ਮਹਾਰਾਣੀ ਐਲਿਜ਼ਾਬੈਥ ਦੂਜੀ ਦੇ ਪਤੀ ਡਿਊਕ ਆਫ ਐਡਿਨਬਰਗ ਪ੍ਰਿੰਸ ਫਿਲਿਪ ਦਾ ਹੋਇਆ ਦੇਹਾਂਤ। ਵਿੰਡਸਰ ਕਾਉਂਸਲ ਵਿੱਚ ਲਏ ਅੰਤਿਮ ਸਾਹ। ਪ੍ਰਧਾਨ ਮੰਤਰੀ ਬੋਰਿਸ ਜੌਨਸਨ, ਐਮਪੀ ਵਰਿੰਦਰ ਸ਼ਰਮਾ, ਐਮਪੀ ਤਨਮਨਜੀਤ ਸਿੰਘ ਢੇਸੀ ਸਮੇਤ ਵੱਖ-ਵੱਖ ਸ਼ਖਸੀਅਤਾਂ ਵੱਲੋਂ ਦੁੱਖ ਦਾ ਪ੍ਰਗਟਾਵਾ। ਅਮਰੀਕਾ ਦਾ ਚੀਨ ਨੂੰ ਇੱਕ ਹੋਰ ਵੱਡਾ ਝਟਕਾ। ਕੰਪਿਊਟਰ ਬਣਾਉਣ ਵਾਲੀਆਂ 7 ਚੀਨੀ ਕੰਪਨੀਆਂ ਤੇ ਲਗਾਈਆਂ ਪਾਬੰਦੀਆਂ। ਕੈਨੇਡਾ ਪੁਲਿਸ ਵੱਲੋਂ ਨਸ਼ਿਆਂ ਦੀ ਵੱਡੀ ਖੇਪ ਬਰਾਮਦ। ਨਸ਼ੇ ਦੀ ਵੱਡੀ ਖੇਪ ਸਮੇਤ ਕਰੰਸੀ, ਹਥਿਆਰ ਤੇ ਹੋਰ ਸਮਾਨ ਵੀ ਬਰਾਮਦ। ਮਾਮਲੇ ਵਿੱਚ 5 ਪੰਜਾਬੀ ਗ੍ਰਿਫਤਾਰ। ਤੇ ਟੋਰਾਂਟੋ ਅੰਦਰ 3,70,000 ਵੈਕਸੀਨ ਅਪਾਇੰਟਮੈਂਟਸ ਬੁੱਕ। ਅਗਲੇ 28 ਦਿਨਾਂ ਵਿੱਚ 40% ਬਾਲਗ ਹੋਣਗੇ ਵੈਕਸੀਨੇਟ। ਤੇ ਬੁਲੇਟਿਨ ਦੀ ਸ਼ੁਰੂਆਤ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ 117ਵੀਂ ਅਮਰੀਕੀ ਕਾਂਗਰਸ ਦੇ ਪਹਿਲੇ ਸੈਸ਼ਨ ਵਿੱਚ ਫਾਈਨਾਂਸ ਕਮੇਟੀ ਦੇ ਕਾਂਗਰਸਮੈਨ ਚੇਅਰਮੈਨ ਰਿਚਰਡ ਈ ਨੀਲ ਨੇ ਖਾਲਸਾ ਸਾਜਨਾ ਦਿਵਸ ਨੂੰ ਕਾਂਗਰਸ ਨੈਸ਼ਨਲ ਰਿਕਾਰਡ ਵਿੱਚ ਦਰਜ ਕਰਾਇਆ। ਖਾਲਸਾ ਸਾਜਨਾ ਦਿਵਸ ਪੂਰੇ ਸੰਸਾਰ ਵਿੱਚ ਬਹੁਤ ਹੀ ਸ਼ਰਧਾ ਭਾਵ ਨਾਲ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। 13 ਅਪ੍ਰੈਲ 1699 ਈਸਵੀ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਨੂੰ ਇੱਕ ਵੱਖਰਾ ਨਿਆਰਾ ਪੰਥ ਬਣਾ ਦਿੱਤਾ। ਗੁਰੂ ਜੀ ਨੇ ਭੇਦਭਾਵ, ਜਾਤ-ਪਾਤ ਸਭ ਦਾ ਖਾਤਮਾ ਕਰਕੇ 5 ਸਿੰਘਾਂ ਨੂੰ ਇੱਕ ਬਾਟੇ ਵਿੱਚ ਅੰਮ੍ਰਿਤ ਛਕਾ ਕੇ ਸਮੁੱਚੀ ਸਿੱਖ ਕੌਮ ਨੂੰ ਜ਼ਬਰ ਦੇ ਖਿਲਾਫ ਮਜ਼ਲੂਮਾਂ ਦੇ ਹੱਕ ਵਿੱਚ ਡਟਣ ਵਾਲੇ ਸੰਤ ਅਤੇ ਸਿਪਾਹੀ ਬਣਾ ਦਿੱਤਾ। ਵਰਲਡ ਸਿੱਖ ਪਾਰਲੀਮੈਂਟ ਵੱਲੋਂ ਜਾਰੀ ਕੀਤੇ ਗਏ ਬਿਆਨ ਵਿੱਚ ਕਿਹਾ ਗਿਆ ਹੈ ਕਿ ਕੌਮ ਲਈ ਅੱਜ ਬਹੁਤ ਮਾਣ ਵਾਲੀ ਗੱਲ ਹੈ ਕਿ ਖਾਲਸੇ ਦੇ ਨਿਆਰੇਪਨ ਨੂੰ ਦੁਨੀਆ ਪਹਿਚਾਨ ਰਹੀ ਹੈ। ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ ਡੀਸੀ ਵਿੱਚੋਂ ਕਾਂਗਰੈਸ਼ਨਲ ਰਿਕਾਰਡ ਵਿੱਚ ਖਾਲਸੇ ਦੀ ਸਾਜਨਾ ਦਿਵਸ ਦੇ ਮਹੱਤਵ ਨੂੰ ਸਮਝਣਾ ਇੱਕ ਕੌਮ ਦੇ ਭਵਿੱਖ ਲਈ ਬਹੁਤ ਵੱਡੀ ਗੱਲ ਹੈ। ਇਹ ਵੱਡੇ ਯਤਨ ਵਰਲਡ ਸਿੱਖ ਪਾਰਲੀਮੈਂਟ ਦੇ ਕੋਆਰਡੀਨੇਟਰ ਭਾਈ ਹਿੰਮਤ ਸਿੰਘ ਅਤੇ ਮੈਸੇਚਿਉਟ ਸਟੇਟ ਤੋਂ ਭਾਈ ਗੁਰਨਿੰਦਰ ਸਿੰਘ ਹੁਰਾ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਅਮਰੀਕਾ ਦੇ ਕਾਂਗਰਸ ਨੁਮਾਇੰਦਿਆਂ ਨਾਲ ਕੀਤੀਆਂ ਮੀਟਿੰਗਾਂ ਸਦਕਾ ਸੰਭਵ ਹੋਏ ਨੇ। ਅੱਗੇ ਵਧਦੇ ਹਾਂ। ਅਮਰੀਕਾ ਅਤੇ ਚੀਨ ਦਰਮਿਆਨ ਟੈਕਨੋਲੋਜੀ ਅਤੇ ਸੁਰੱਖਿਆ ਮਸਲਿਆਂ ਤੇ ਵੀ ਤਣਾਅ ਵਧਦਾ ਜਾ ਰਿਹਾ ਹੈ। ਬਾਈਡਨ ਪ੍ਰਸ਼ਾਸਨ ਨੇ 7 ਚੀਨੀ ਸੁਪਰ ਕੰਪਿਊਟਰ ਰਿਸਰਚ ਲੈਬ ਅਤੇ ਨਿਰਮਾਤਾਵਾਂ ਤੇ ਪਾਬੰਦੀਆਂ ਲਗਾ ਦਿੱਤੀਆਂ ਨੇ। ਪ੍ਰਸ਼ਾਸਨ ਨੇ ਕਿਹਾ ਕਿ ਚੀਨੀ ਫੌਜ ਹਥਿਆਰਾਂ ਦੇ ਵਿਕਾਸ ਵਿੱਚ ਇਨ੍ਹਾਂ ਕੰਪਨੀਆਂ ਦੇ ਸੁਪਰ ਕੰਪਿਊਟਰਾਂ ਦੀ ਵਰਤੋਂ ਕਰਦੀ ਹੈ। ਤਾਜ਼ਾ ਪਾਬੰਦੀਆਂ ਖੋਜਕਰਤਾਵਾਂ ਤੇ ਨਿਰਮਾਤਾਵਾਂ ਲਈ ਅਮਰੀਕੀ ਟੈਕਨੋਲੋਜੀ ਤੱਕ ਪਹੁੰਚ ਤੇ ਰੋਕ ਲਗਾਉਂਦੀਆਂ ਨੇ। ਬਾਈਡਨ ਪ੍ਰਸ਼ਾਸਨ ਨੇ ਕਿਹਾ ਕਿ ਉਹ ਬੀਜਿੰਗ ਨਾਲ ਬਿਹਤਰ ਸੰਬੰਧ ਚਾਹੁੰਦੇ ਨੇ, ਪਰ ਉਹਨਾਂ ਨੇ ਇਸ ਗੱਲ ਦੇ ਕੋਈ ਸੰਕੇਤ ਨਹੀਂ ਦਿੱਤੇ ਨੇ ਕਿ ਉਹ ਚੀਨੀ ਦੂਰਸੰਚਾਰ ਉਪਕਰਨ ਕੰਪਨੀ ਹੁਆਵੇ ਅਤੇ ਹੋਰ ਕੰਪਨੀਆਂ ਤੇ ਟਰੰਪ ਵੱਲੋਂ ਲਗਾਈਆਂ ਪਾਬੰਦੀਆਂ ਨੂੰ ਵਾਪਸ ਲੈਣਗੇ। ਯੂਕੇ ਦੀ ਮਹਾਰਾਣੀ ਐਲਿਜ਼ਾਬੈਥ ਦੂਜੀ ਦੇ ਪਤੀ ਡਿਊਕ ਆਫ ਐਡਿਨਬਰਗ ਪ੍ਰਿੰਸ ਫਿਲਿਪ ਦਾ ਵਿੰਡਸਰ ਕਾਉਂਸਲ ਵਿੱਚ ਦੇਹਾਂਤ ਹੋ ਗਿਆ। ਸੋਗ ਦੀ ਇਸ ਘੜੀ ਵਿੱਚ ਪ੍ਰਿੰਸ ਵਿੱਚ ਇਤਿਹਾਸਿਕ ਇਮਾਰਤਾਂ ਦੇ ਝੰਡੇ ਨੂੰ ਅੱਧਾ ਘੰਟਾ ਝੁਕਾਇਆ ਗਿਆ। ਲੰਡਨ ਸਥਿਤ ਬੰਗਿੰਘਮ ਪੈਲੇਸ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਪ੍ਰਿੰਸ ਫਿਲਿਪ ਤੇ ਮਹਾਰਾਣੀ ਐਲਿਜ਼ਾਬੈਥ ਕਰੀਬ 73 ਸਾਲਾਂ ਤੋਂ ਹਮਸਫਰ ਸਨ। ਪ੍ਰਿੰਸ ਫਿਲਿਪ ਬੀਤੇ ਕੁਝ ਸਮੇਂ ਤੋਂ ਬਿਮਾਰ ਸਨ ਤੇ ਇਨਫੈਕਸ਼ਨ ਕਾਰਨ ਉਹਨਾਂ ਨੂੰ 16 ਫਰਵਰੀ ਨੂੰ ਲੰਡਨ ਦੇ ਕਿੰਗ ਐਡਵਰਡ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਸੀ। ਬਾਅਦ ਵਿੱਚ ਸੈਂਟ ਬਾਰਥੋਲਮੇ ਦੇ ਦਿਲ ਰੋਗ ਮਾਹਿਰ ਦੇ ਵਿਸ਼ੇਸ਼ ਹਸਪਤਾਲ ਲਿਜਾਇਆ ਗਿਆ, ਫਿਰ ਵਾਪਸ ਕਿੰਗ ਐਡਵਰਡ ਹਸਪਤਾਲ ਲਿਆਂਦਾ ਗਿਆ ਸੀ। ਇਲਾਜ ਬਾਅਦ 16 ਮਾਰਚ ਨੂੰ ਹਸਪਤਾਲ ਤੋਂ ਉਹਨਾਂ ਨੂੰ ਛੁੱਟੀ ਮਿਲ ਗਈ ਸੀ। ਉਹਨਾਂ ਦੇ ਇਨਫੈਕਸ਼ਨ ਦੇ ਦਿਲ ਸੰਬੰਧੀ ਰੋਗ ਦਾ ਇਲਾਜ ਚੱਲ ਰਿਹਾ ਸੀ। ਪ੍ਰਧਾਨ ਮੰਤਰੀ ਬੋਰਿਸ ਜੌਨਸਨ, ਵਿਰੋਧੀ ਧਿਰ ਦੇ ਨੇਤਾ ਕੀਰ ਸਟਾਰਮਰ, ਐਮਪੀ ਵਰਿੰਦਰ ਸ਼ਰਮਾ, ਐਮਪੀ ਤਨਮਨਜੀਤ ਸਿੰਘ ਢੇਸੀ ਸਮੇਤ ਵੱਖ-ਵੱਖ ਸ਼ਖਸੀਅਤਾਂ ਨੇ ਪ੍ਰਿੰਸ ਫਿਲਿਪ ਦੇ ਦੇਹਾਂਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਬੀਤੇ ਦਿਨੀ ਕੈਨੇਡਾ ਪੁਲਿਸ ਨੇ ਨਸ਼ਿਆਂ ਦੀ ਵੱਡੀ ਖੇਪ ਬਰਾਮਦ ਕੀਤੀ ਹੈ। ਕੈਨੇਡਾ ਦੇ ਸੂਬੇ ਓਨਟਾਰੀਓ ਦੀ ਹਾਲਟਨ ਰੀਜਨਲ ਪੁਲਿਸ ਵੱਲੋਂ ਨਸ਼ਿਆਂ ਦੀ ਇੱਕ ਵੱਡੀ ਖੇਪ ਵਿੱਚ ਜਿਸ ਵਿੱਚ ਨਕਲੀ ਕਰੰਸੀ, ਹਥਿਆਰ ਅਤੇ ਹੋਰ ਸਮਾਨ ਸਮੇਤ 5 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਨੇ 11,39,423 ਦੇ ਕਰੀਬ ਡਾਲਰ ਕਰੰਸੀ, ਨਕਦ 17 ਕਿਲੋਗ੍ਰਾਮ ਕੋਕੀਨ, 3 ਕਿਲੋਗ੍ਰਾਮ ਫੈਂਟਨਲ, 1 ਕਿਲੋਗ੍ਰਾਮ MDMA ਯਾਨੀ XTC, ਇੱਕ ਲੋਡਿੰਗ 357 ਮੈਗਨਮ ਹੈਡਗਨ ਅਤੇ ਇੱਕ 2021 ਮਾਡਲ ਦੀ ਮਰਸੀਡੀਜ਼ ਬੈਂਜ਼ AMG, ਇੱਕ 2016 ਹੋਂਡਾ ਓਡੀਸੀ ਅਤੇ 3 ਰੋਲੈਕਸ ਘੜੀਆਂ ਜ਼ਬਤ ਕੀਤੀਆਂ ਨੇ। ਬਰਾਮਦ ਕੀਤੇ ਸਮਾਨ ਦੀ ਕੁੱਲ ਕੀਮਤ $2.5 ਮਿਲੀਅਨ ਦੇ ਕਰੀਬ ਦੱਸੀ ਜਾ ਰਹੀ ਹੈ। ਫਿਲਹਾਲ ਪੁਲਿਸ ਵੱਲੋਂ ਕੁੱਲ 5 ਪੰਜਾਬੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬ੍ਰਿਟਿਸ਼ ਕੋਲੰਬੀਆ ਦੇ ਜੌਨ ਕ੍ਰੀਏਸ਼ਨ ਅਤੇ ਇਨੋਵੇਸ਼ਨ ਮਿਨਿਸਟਰ ਰਵੀ ਕਾਲੂ ਨੇ ਕਿਹਾ ਕਿ ਕੋਵਿਡ-19 ਨੇ ਛੋਟੇ ਬਿਜ਼ਨਸ ਅਦਾਰਿਆਂ ਨੂੰ ਪੂਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ ਅਤੇ ਛੋਟੇ ਬਿਜ਼ਨਸ ਅਦਾਰਿਆਂ ਨੇ ਸ਼ਲਾਘਾਯੋਗ ਕੰਮ ਮਹਾਮਾਰੀ ਦੌਰਾਨ ਕੀਤਾ ਹੈ। ਉਹਨਾਂ ਦੱਸਿਆ ਕਿ ਸਰਕਾਰ $50 ਮਿਲੀਅਨ ਦੀ ਸਰਕਿਟ ਬ੍ਰੇਕਰ ਗ੍ਰਾਂਟ ਦੇਣ ਜਾ ਰਹੀ ਹੈ, ਜਿਸ ਰਾਹੀਂ 40,000 ਬਿਜ਼ਨਸ ਅਦਾਰਿਆਂ ਨੂੰ $10,000 ਤੱਕ ਇੱਕ ਵਾਰ ਸਹਾਇਤਾ ਮੁਹੱਈਆ ਕਰਾਈ ਜਾਏਗੀ। ਇਸ ਲਈ ਅਗਲੇ ਹਫ਼ਤੇ ਆਨਲਾਈਨ ਐਪਲੀਕੇਸ਼ਨਸ ਲਗਾਈਆਂ ਜਾਣਗੀਆਂ। This pandemic has been a very difficult time for
people and businesses throughout BC. And in particular, this last week with the additional circuit breaker measures, it's been particularly hard on some sectors of our economy. And of course, as a province, we're doing everything we can to ensure that people are protected and are safe during this challenging time. But what I'm here to tell you today is that we're going to make it through this, and we're here to support. I want to start off by acknowledging the amazing work done by our small businesses, the work they're doing to keep themselves safe, their community safe, their employees safe. We appreciate all the efforts that they've put in during such a challenging time. While I've been proud of the work that businesses have done to keep British Columbians safe, I've also heard how hard these new orders are on some sectors of our economy. And my family ran a business for over a decade, and that was during normal times. And I can't imagine the stresses and pressures that businesses are facing during this challenging time. And that is why today, to support 14,000 businesses that have been impacted, we are establishing a $50 million circuit breaker business relief grant. ਅਲਬਰਟਾ ਦੀ ਚੀਫ ਮੈਡੀਕਲ ਅਧਿਕਾਰੀ ਡਾਕਟਰ ਡੀਨਾ ਹੰਸ਼ਾ ਨੇ ਜਾਣਕਾਰੀ ਦਿੱਤੀ ਹੈ ਕਿ ਪ੍ਰੋਵਿੰਸ ਵਿੱਚ 7,79,000 ਵੈਕਸੀਨ ਡੋਜ਼ਾਂ ਲੋਕਾਂ ਨੂੰ ਲਗਾਈਆਂ ਜਾ ਚੁੱਕੀਆਂ ਨੇ। ਉਹਨਾਂ ਕਿਹਾ ਕਿ ਪ੍ਰੋਵਿੰਸ ਵਿੱਚ ਜੋ ਵੀ ਵਿਅਕਤੀ ਸਿਹਤ ਪਰੇਸ਼ਾਨੀ ਨਾਲ ਜੂਝ ਰਿਹਾ ਹੈ ਉਹ ਵੈਕਸੀਨ ਲਈ ਬੁਕਿੰਗ ਕਰਵਾ ਸਕਦਾ ਹੈ। ਉਹਨਾਂ ਦੱਸਿਆ ਕਿ ਅਲਬਰਟਾ ਵਿੱਚ ਨਵੇਂ 1429 ਕੇਸ ਸਾਹਮਣੇ ਆਏ ਨੇ। ਇਸ ਸਮੇਂ 340 ਮਰੀਜ਼ ਹਸਪਤਾਲ ਵਿੱਚ ਦਾਖਲ ਨੇ ਅਤੇ 80 ਮਰੀਜ਼ ਆਈਸੀਯੂ ਵਿੱਚ ਭਰਤੀ ਨੇ। We have now administered more than 779,000 doses of vaccine in the province. I want to remind anyone with a health condition listed in Phase 2B that booking is now open for all birth years. There are spots available, so please contact Alberta Health Services or your pharmacy today. Please don't wait to be called, but reach out for an appointment. If you're unsure whether your medical condition is included, please check the list on alberta.ca or follow up with your doctor. Also, starting tomorrow morning, Albertans between the ages of 55 and 64 can book appointments for the AstraZeneca vaccine through Alberta Health Services. Doses of this vaccine will be available at clinics in Edmonton and Calgary. You can also book at participating pharmacies offering this vaccine. Over the last 24 hours, we have identified 1,429 new cases of COVID-19 and completed about 15,000 tests. Our positivity rate currently stands at 9.4%. Ontario ਦੀ ਐਸੋਸੀਏਟ ਮੈਡੀਕਲ ਅਧਿਕਾਰੀ ਡਾਕਟਰ ਯਾਫੀ ਨੇ ਦੱਸਿਆ ਕਿ ਪ੍ਰੋਵਿੰਸ ਵਿੱਚ 7 ਦਿਨਾਂ ਅੰਦਰ ਰੋਜ਼ਾਨਾ ਔਸਤਨ 3093 ਕੇਸ ਸਾਹਮਣੇ ਆ ਰਹੇ ਨੇ। ਇਹ ਅੰਕੜਾ ਪਿਛਲੇ ਹਫ਼ਤੇ 2341 ਸੀ ਅਤੇ ਮੰਗਲਵਾਰ ਤੋਂ ਵੀਰਵਾਰ ਤੱਕ 36 ਮੌਤਾਂ ਦਰਜ ਹੋਈਆਂ ਨੇ। ਇਸ ਸਮੇਂ 1417 ਮਰੀਜ਼ ਹਸਪਤਾਲ ਵਿੱਚ ਦਾਖਲ ਨੇ ਅਤੇ 525 ਆਈਸੀਯੂ ਵਿੱਚ ਭਰਤੀ ਨੇ। ਓਨਟਾਰੀਓ ਦੀ ਪੋਜ਼ਿਟਿਵ ਦਰ ਕਰੀਬ 6% ਰਹੀ ਹੈ। Ontario has reported an additional 6,510 cases of COVID-19. That includes 3,215 cases on Wednesday and 3,295 cases today. Ontario's current 7-day average for daily COVID-19 cases is 3,093. This is up from 2,341 last week and 1,749 2 weeks ago. And sadly, we are also reporting an additional 36 deaths since Tuesday's update. That includes 17 yesterday and 19 today. The number of patients in hospital and ICU continue to increase, with 1,417 people in hospital, 525 in ICU with COVID-19. In terms of testing, almost 64,000 tests were processed yesterday with a positivity rate of 6%. Ontario ਦੇ ਲੇਬਰ ਮਿਨਿਸਟਰ ਨੇ ਦੱਸਿਆ ਕਿ ਬੀਤੇ ਦਿਨ 3,70,000 ਵੈਕਸੀਨ ਅਪਾਇੰਟਮੈਂਟਸ ਬੁੱਕ ਹੋਈਆਂ ਨੇ ਅਤੇ ਪ੍ਰੋਵਿੰਸ ਵਿੱਚ 2.8 ਮਿਲੀਅਨ ਲੋਕ ਵੈਕਸੀਨੇਟ ਹੋ ਚੁੱਕੇ ਨੇ। ਉਹਨਾਂ ਵੀ ਦੱਸਿਆ ਕਿ ਅਗਲੇ 28 ਦਿਨਾਂ ਵਿੱਚ 40% ਅਡਲਟ ਵੈਕਸੀਨੇਟ ਹੋ ਜਾਣਗੇ। ਇਸ ਮੌਕੇ ਫੈਕਟਰੀ ਵਰਕਰਾਂ, ਗ੍ਰੋਸਰੀ ਸਟੋਰ ਵਰਕਰਾਂ ਅਤੇ ਗੈਸ ਸਟੇਸ਼ਨ ਵਰਕਰਾਂ ਦਾ ਧੰਨਵਾਦ ਕੀਤਾ ਹੈ। ਉਹਨਾਂ ਜਾਣਕਾਰੀ ਦਿੱਤੀ ਹੈ ਕਿ ਪਾਲਕੇ ਤੋਂ ਵਰਕ ਸਪੇਸ ਇਨਸਪੈਕਸ਼ਨ ਸ਼ੁਰੂ ਕੀਤੀ ਜਾਏਗੀ, ਜਿਸ ਦੀ ਸ਼ੁਰੂਆਤ ਪੀਲ ਰੀਜਨ ਅਤੇ ਹਾਲਟਨ ਰੀਜਨ ਤੋਂ ਹੋਏਗੀ। Yesterday, we hit another daily record with 370,000 vaccine appointments booked. And to date,
over 2.8 million people have been vaccinated in Ontario. In the next 28 days, 40% of adults in Ontario will be vaccinated. This progress is keeping workers and their families safe. Many people can and are working from home. I applaud their patience and the patience of their employers in remaining home and reducing the spread of COVID-19. However, many workers, those on the front line, need to be on site to get their jobs done. First of all, thank you. Thank you to our grocery store clerks for bringing in the foods that feed all of our families. Thank you to our factory workers, like those at 3M, who are making the millions of masks that will keep all of us safe. And thank you to the pump attendant for operating the till at our local gas stations. You truly are Ontario's heroes. ਕੈਨੇਡਾ ਦੇ ਹੈਲਥ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ 7 ਮਿਲੀਅਨ ਡੋਜ਼ ਐਡਮਿਨਿਸਟ੍ਰੇਟ ਕੀਤੀਆਂ ਜਾ ਚੁੱਕੀਆਂ ਨੇ ਅਤੇ ਮੁਲਕ ਵਿੱਚ 80 ਸਾਲ ਤੋਂ ਉੱਪਰ ਉਮਰ ਵਾਲੇ 81% ਲੋਕਾਂ ਨੂੰ ਪਹਿਲੀ ਡੋਜ਼ ਲੱਗ ਚੁੱਕੀ ਹੈ ਅਤੇ 70 ਸਾਲ ਅਤੇ ਇਸ ਤੋਂ ਜ਼ਿਆਦਾ ਉਮਰ ਵਾਲੇ 53% ਲੋਕਾਂ ਨੂੰ ਪਹਿਲੀ ਡੋਜ਼ ਲੱਗ ਚੁੱਕੀ ਹੈ। ਨੈਸ਼ਨਲ ਐਡਵਾਈਜ਼ਰੀ ਕਮੇਟੀ ਵੱਲੋਂ ਦੂਜੀ ਡੋਜ਼ ਲਈ ਸਮਾਂ ਵਧਾ ਕੇ 4 ਮਹੀਨੇ ਕਰ ਦਿੱਤਾ ਗਿਆ ਹੈ। ਇਸ ਨਾਲ ਜ਼ਿਆਦਾਤਰ ਲੋਕਾਂ ਨੂੰ ਪਹਿਲੀ ਡੋਜ਼ ਦੇ ਕੇ ਸੁਰੱਖਿਅਤ ਕੀਤਾ ਜਾ ਸਕਦਾ ਹੈ। More than 7 million doses of COVID-19 vaccines have been administered in Canada. Among those people 80 years of age or over, 81% have received their first dose and 10% have received their second. And among those 70 to 79 years of age, 53% have received their first dose and 2% have received their second. Yesterday, the National Advisory Committee on Immunization, or NACI, outlined evidence that reinforces their recommendation to extend the time between the first and second dose up to 4 months. Once all eligible populations have been offered their first doses, second doses should then be offered as soon as possible. The rationale for NACI's latest update is that extending vaccine dose intervals will optimize vaccine rollout and allow many more people to gain protection by receiving the first dose of an effective COVID-19 vaccine sooner. ਵੈਕਸੀਨ ਟਾਸਕ ਫੋਰਸ ਦੇ ਮੁਖੀ ਮੇਜਰ ਜਨਰਲ ਡੈਨੀ ਫੌਂਕਟੇ ਨੇ ਜਾਣਕਾਰੀ ਦਿੱਤੀ ਹੈ ਕਿ ਪ੍ਰੋਵਿੰਸ ਅਤੇ ਟੈਰੀਟਰੀਜ਼ ਨੂੰ 10.5 ਮਿਲੀਅਨ ਡੋਜ਼ਾਂ ਮੁਹੱਈਆ ਕਰਵਾਈਆਂ ਜਾ ਚੁੱਕੀਆਂ ਨੇ, ਜਿਸ ਵਿੱਚੋਂ 2 ਮਿਲੀਅਨ ਡੋਜ਼ਾਂ ਈਸਟਰ ਵੀਕਐਂਡ ਅਤੇ ਇਸ ਹਫ਼ਤੇ ਦੌਰਾਨ ਮੁਹੱਈਆ ਕਰਵਾਈਆਂ ਜਾ ਚੁੱਕੀਆਂ ਨੇ। ਉਨ੍ਹਾਂ ਵੀ ਦੱਸਿਆ ਕਿ ਅਗਲੇ 3 ਮਹੀਨੇ ਦੌਰਾਨ ਕੈਨੇਡਾ ਨੂੰ 17 ਮਿਲੀਅਨ ਡੋਜ਼ਾਂ ਇਕੱਠੇ ਫਾਈਜ਼ਰ ਤੋਂ ਪ੍ਰਾਪਤ ਹੋਣਗੀਆਂ। ਇਸ ਹਫ਼ਤੇ ਵੀ ਮੁਲਕ ਨੂੰ ਕਰੀਬ 2.2 ਮਿਲੀਅਨ ਡੋਜ਼ਾਂ ਪ੍ਰਾਪਤ ਹੋਣਗੀਆਂ, ਜਿਸ ਵਿੱਚੋਂ 8,55,000 ਮੋਡਰੋਨਾ ਤੋਂ ਪ੍ਰਾਪਤ ਹੋਣਗੀਆਂ। To date, we have distributed approximately 10.5 million doses of vaccine to provinces and territories. Over 2 million doses of vaccines have been distributed through Easter weekend and beginning of this week. We received the first shipment from Pfizer-BioNTech for the second quarter of the year this week, totaling a little over 1 million doses, and deliveries to provinces is now complete. As mentioned, we continue to expect that a steady flow of 1 million doses of Pfizer-BioNTech coming in country on a weekly basis through April and May 2021. Quantities will increase in June. Therefore, in the next 3 months, we expect to receive over 17 million doses of Pfizer-BioNTech alone. Deliveries of 590,000 Moderna doses were completed over the past weekend. Our next shipment of 855,000 doses of Moderna are expected to arrive early next week, with onward deliveries to provinces and territories to occur by the end of the week. ਬ੍ਰਿਟਿਸ਼ ਕੋਲੰਬੀਆ ਦੀ ਚੀਫ ਮੈਡੀਕਲ ਅਧਿਕਾਰੀ ਡਾਕਟਰ ਬੌਨੀ ਹੈਨਰੀ ਨੇ ਦੱਸਿਆ ਕਿ ਪ੍ਰੋਵਿੰਸ ਵਿੱਚ 1293 ਨਵੇਂ ਕੇਸ ਸਾਹਮਣੇ ਆਏ ਨੇ ਅਤੇ BC ਵਿੱਚ 9184 ਐਕਟਿਵ ਕੇਸ ਨੇ। ਫਿਲਹਾਲ 336 ਮਰੀਜ਼ ਹਸਪਤਾਲ ਵਿੱਚ ਦਾਖਲ ਨੇ, ਜਿਸ ਵਿੱਚੋਂ 101 ਆਈਸੀਯੂ ਵਿੱਚ ਭਰਤੀ ਨੇ। 2 ਹੋਰ ਮੌਤਾਂ ਵੀ ਕੋਵਿਡ ਕਾਰਨ ਹੋਈਆਂ ਨੇ। ਪ੍ਰੋਵਿੰਸ ਵਿੱਚ 9,95,000 ਲੋਕਾਂ ਨੂੰ ਕੋਵਿਡ ਵੈਕਸੀਨ ਦੀ ਪਹਿਲੀ ਡੋਜ਼ ਮੁਹੱਈਆ ਕਰਵਾਈ ਜਾ ਚੁੱਕੀ ਹੈ। We have 1,293 new cases of COVID-19 diagnosed today, bringing the total number of people with COVID-19 in British Columbia to 108,278. I will note that these numbers were reported from our Plover system and may be adjusted once we get our regular system up and running. There was a delay in its refresh today. Of the new cases, 448 were in the Vancouver Coastal Health Region, 645 in the Fraser Health Region, 69 were in Vancouver Island, 80 are people who live in the Interior Health Region, and 51 are people in the Northern Health Region.
We currently have 9,184 active cases across British Columbia, whom 336 are in hospital right now, 101 people in critical care or ICU, and an additional 15,203 people under active public health monitoring. ਪੀਲ ਦੇ ਅੱਗੇ ਡਾਕਟਰ ਲਾਰੈਂਸ ਲੋ ਦਾ ਕਹਿਣਾ ਹੈ ਕਿ ਉਹ ਹਰ ਹਫ਼ਤੇ ਕੋਵਿਡ-19 ਵੈਕਸੀਨੇਸ਼ਨ ਲਈ ਉਮਰ ਵਰਗ ਨੂੰ ਘਟਾਈ ਜਾਣਗੇ ਤਾਂ ਕਿ ਇਸ ਟੀਕਾਕਰਨ ਦਾ ਫਾਇਦਾ ਜਲਦ ਤੋਂ ਜਲਦ ਸਾਰਿਆਂ ਤੱਕ ਪਹੁੰਚ ਸਕੇ। ਲਾਰੈਂਸ ਲੋ ਨੇ ਵੀ ਆਖਿਆ ਕਿ ਉਹਨਾਂ ਨੂੰ ਪੂਰੀ ਆਸ ਹੈ ਕਿ ਅਜਿਹਾ ਕਰਨ ਨਾਲ ਕੋਵਿਡ-19 ਦੇ ਵੇਰੀਐਂਟਸ ਆਫ ਕੰਸਰਨ ਨੂੰ ਅੱਗੇ ਫੈਲਣ ਤੋਂ ਰੋਕਣ ਵਿੱਚ ਮਦਦ ਮਿਲੇਗੀ। ਲੋ ਨੇ ਆਖਿਆ ਕਿ ਉਹ ਉਮੀਦ ਕਰਦੇ ਨੇ ਕਿ ਇਸ ਯੋਜਨਾ ਨਾਲ ਮਹਾਮਾਰੀ ਤੋਂ ਜਲਦ ਬਾਹਰ ਨਿਕਲਣ ਵਿੱਚ ਆਸਾਨੀ ਰਹੇਗੀ। ਰੀਜਨ ਦੇ ਅਧਿਕਾਰੀਆਂ ਨੇ ਕਿਹਾ ਕਿ ਉਹ 50 ਸਾਲ ਤੇ ਇਸ ਤੋਂ ਵੱਧ ਉਮਰ ਦੇ ਲੋਕਾਂ ਦਾ ਟੀਕਾਕਰਨ ਸੋਮਵਾਰ ਤੋਂ ਸ਼ੁਰੂ ਕਰਨਗੇ ਅਤੇ ਹਰ ਹਫ਼ਤੇ 5 ਸਾਲ ਦੇ ਹਿਸਾਬ ਨਾਲ ਇਸ ਉਮਰ ਵਰਗ ਨੂੰ ਘਟਾਇਆ ਜਾਏਗਾ। ਉਹਨਾਂ ਇਹ ਵੀ ਦੱਸਿਆ ਕਿ ਵੈਕਸੀਨ ਦੀ ਸਪਲਾਈ ਉੱਤੇ ਇਹ ਨਿਰਭਰ ਕਰਦਾ ਹੈ ਕਿ ਇਸ ਸਮਾਂ ਸੀਮਾ ਵਿੱਚ ਵਾਧਾ ਕੀਤਾ ਜਾਏ। ਉਹਨਾਂ ਆਖਿਆ ਕਿ ਇੱਕ ਅੰਦਾਜ਼ੇ ਮੁਤਾਬਿਕ ਜੂਨ ਦੇ ਸ਼ੁਰੂ ਤੱਕ ਕੋਵਿਡ-19 ਵੈਕਸੀਨ ਦੀ ਪਹਿਲੀ ਡੋਜ਼ ਪੀਲ ਰੀਜਨ ਦੀ 65% ਆਬਾਦੀ ਨੂੰ ਦੇ ਦਿੱਤੀ ਜਾਏਗੀ। ਪੀਲ ਵਿੱਚ ਬਹੁਤੇ ਲੋਕਾਂ ਦਾ ਟੀਕਾਕਰਨ ਕਰਨ ਲਈ ਮਾਸ ਵੈਕਸੀਨੇਸ਼ਨ ਕਲੀਨਿਕਸ ਤੇ ਮੋਬਾਈਲ ਯੂਨਿਟਸ ਦੀ ਵਰਤੋਂ ਕੀਤੀ ਜਾਏਗੀ। ਪੀਲ ਰੀਜਨ ਵਿੱਚ ਸਾਰੇ ਵੈਕਸੀਨ ਕਲੀਨਿਕਸ ਵੱਲੋਂ 60 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਲੋਕਾਂ ਲਈ 2 ਅਪ੍ਰੈਲ ਤੋਂ ਵੈਕਸੀਨ ਸੰਬੰਧੀ ਅਪਾਇੰਟਮੈਂਟਸ ਬੁੱਕ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਸਨ। ਸਾਊਥ ਨਿਊਟਨ ਨੇਬਰਹੁੱਡ ਵਿੱਚ ਐਨਰਜੀ ਕੁਸ਼ਲਤਾ ਵਾਲਾ ਇੱਕ ਨਵਾਂ ਐਲੀਮੈਂਟਰੀ ਸਕੂਲ ਖੁੱਲ੍ਹਣ ਜਾ ਰਿਹਾ ਹੈ, ਜਿਸ ਨਾਲ ਸਰੀ ਦੇ ਸੈਂਕੜੇ ਵਿਦਿਆਰਥੀਆਂ ਨੂੰ ਇੱਕ ਆਧੁਨਿਕ ਥਾਂ ਮਿਲੇਗੀ। ਵਿਸ਼ੇ ਵਿੱਚ ਸਭ ਤੋਂ ਵੱਧ ਤੇਜ਼ੀ ਨਾਲ ਵੱਧ ਰਹੇ ਸ਼ਹਿਰਾਂ ਵਿੱਚ ਸਿੱਖਿਆ ਦੇ ਖੇਤਰ ਵਿੱਚ ਲਗਾਤਾਰ ਨਵੇਂ ਨਿਵੇਸ਼ ਹੋ ਰਹੇ ਨੇ। ਮਿਨਿਸਟਰ ਆਫ ਐਜੂਕੇਸ਼ਨ ਜੈਨੀਫਰ ਵਾਈਟਸਾਈਡ ਨੇ ਕਿਹਾ ਕਿ ਪੂਰੇ ਸਰੀ ਵਿੱਚ ਨਵੇਂ ਸਕੂਲ ਖੋਲ੍ਹੇ ਜਾ ਰਹੇ ਨੇ ਜਾਂ ਸਕੂਲਾਂ ਦਾ ਪਸਾਰ ਕੀਤਾ ਜਾ ਰਿਹਾ ਹੈ। ਸਾਡੇ ਲਈ ਇਹ ਬਹੁਤ ਅਹਿਮ ਹੈ ਕਿ ਅਸੀਂ ਅਜਿਹੇ ਪ੍ਰੋਜੈਕਟਾਂ ਵਿੱਚ ਨਿਵੇਸ਼ ਕਰਨਾ ਜਾਰੀ ਰੱਖੀਏ ਜਿਹੜੇ ਵਿਦਿਆਰਥੀਆਂ ਨੂੰ ਪੋਰਟੇਬਲਾਂ ਵਿੱਚੋਂ ਬਾਹਰ ਕੱਢਣ ਵਿੱਚ ਮਦਦ ਕਰਦੇ ਨੇ ਅਤੇ ਪੜ੍ਹਾਈ ਦੇ ਬਿਹਤਰ ਮਾਹੌਲ ਵਾਸਤੇ ਉਹਨਾਂ ਨੂੰ ਕਲਾਸਰੂਮਾਂ ਵਿੱਚ ਭੇਜਦੇ ਨੇ। ਸਾਡਾ ਨਿਵੇਸ਼ ਜਾਰੀ ਹੈ ਅਤੇ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਸਕੂਲਾਂ ਦੀ ਉਸਾਰੀ ਇਸ ਤਰ੍ਹਾਂ ਕਰੀਏ ਜਿਸ ਨਾਲ ਗ੍ਰੀਨ ਹਾਊਸ ਗੈਸਾਂ ਘਟਣ ਤਾਂ ਜੋ ਵਿਦਿਆਰਥੀਆਂ ਕੋਲ ਪੜ੍ਹਨ ਲਈ ਇੱਕ ਆਧੁਨਿਕ ਸਥਾਨ ਹੋਵੇ ਅਤੇ ਸਵੱਛ ਅਤੇ ਮਜ਼ਬੂਤ ਭਵਿੱਖ ਹੋਵੇ। BC ਸਰਕਾਰ ਸਾਊਥ ਨਿਊਟ ਵਿੱਚ ਬਣਨ ਵਾਲੇ 655 ਸੀਟਾਂ ਵਾਲੇ ਨਵੇਂ ਐਲੀਮੈਂਟਰੀ ਸਕੂਲ ਦੀ ਉਸਾਰੀ ਵਾਸਤੇ $38.9 ਬਿਲੀਅਨ ਪ੍ਰਦਾਨ ਕਰ ਰਹੀ ਹੈ, ਜਿਹੜਾ ਇਸ ਖੇਤਰ ਵਿੱਚ ਸੰਭਾਵਿਤ ਵਿਕਾਸ ਦੀ ਮਦਦ ਲਈ 2025 ਤੱਕ ਖੁੱਲ੍ਹਣ ਦੀ ਉਮੀਦ ਹੈ। ਇਸ ਸਕੂਲ ਵਿੱਚ ਇੱਕ ਨੇਬਰਹੁੱਡ ਲਰਨਿੰਗ ਸੈਂਟਰ ਵੀ ਹੋਵੇਗਾ, ਜਿਸ ਨਾਲ ਸਿਟੀ ਵਿੱਚ ਚਾਈਲਡ ਕੇਅਰ ਸਥਾਨ ਪੈਦਾ ਹੋਣਗੇ। ਡਾਕਟਰ ਬੌਨੀ ਹੈਨਰੀ BC ਦੇ ਸੂਬਾਈ ਸਿਹਤ ਅਫਸਰ ਅਤੇ ਐਡਰੀਅਨ ਡਿਕਸ ਸਿਹਤ ਮੰਤਰੀ ਨੇ ਬ੍ਰਿਟਿਸ਼ ਕੋਲੰਬੀਆ ਵਿੱਚ ਕੋਵਿਡ-19 ਰਿਸਪਾਂਸ ਸੰਬੰਧੀ ਤਾਜ਼ਾ ਸੂਚਨਾਵਾਂ ਬਾਰੇ ਸਾਂਝਾ ਬਿਆਨ ਜਾਰੀ ਕੀਤਾ ਹੈ, ਜਿਸ ਵਿੱਚ 1262 ਨਵੇਂ ਕੇਸ ਰਿਪੋਰਟ ਕੀਤੇ ਗਏ ਨੇ। ਇਸ ਨਾਲ BC ਦੇ ਕੇਸਾਂ ਦੀ ਕੁੱਲ ਗਿਣਤੀ 1,95,040 ਹੋ ਗਈ ਹੈ ਤੇ ਸੂਬੇ ਵਿੱਚ ਕੋਵਿਡ-19 ਦੇ 9,574 ਐਕਟਿਵ ਕੇਸ ਨੇ ਤੇ ਕੋਵਿਡ-19 ਦੇ ਪਛਾਣ ਕੀਤੇ ਕੇਸ ਨਾਲ ਐਕਸਪਾਇਰ ਹੋਣ ਦੇ ਨਤੀਜੇ ਵਜੋਂ 15,673 ਵਿਅਕਤੀ ਐਕਟਿਵ ਜਨਤਕ ਸਿਹਤ ਨਿਗਰਾਨੀ ਅਧੀਨ ਨੇ। ਇਸ ਤੋਂ ਇਲਾਵਾ 98,336 ਪੋਜ਼ਿਟਿਵ ਆਏ ਵਿਅਕਤੀ ਠੀਕ ਹੋ ਚੁੱਕੇ ਨੇ। ਐਕਟਿਵ ਕੇਸਾਂ ਵਿੱਚੋਂ 332 ਵਿਅਕਤੀ ਕੋਵਿਡ-19 ਕਾਰਨ ਹਸਪਤਾਲ ਵਿੱਚ ਦਾਖਲ ਨੇ, ਜਿਨ੍ਹਾਂ ਵਿੱਚੋਂ 102 ਇੰਟੈਂਸਿਵ ਕੇਅਰ ਵਿੱਚ ਨੇ। ਕੋਵਿਡ-19 ਨਾਲ ਪੀੜਿਤ ਬਾਕੀ ਲੋਕ ਘਰ ਵਿੱਚ ਸਵੈ ਇਕੱਲਤਾ ਵਿੱਚ ਠੀਕ ਹੋ ਰਹੇ ਨੇ। ਪਹਿਲਾਂ ਦਰਜ ਕੀਤੀ ਰਿਪੋਰਟ ਤੋਂ ਬਾਅਦ ਵੈਨਕੂਵਰ ਕੋਸਟਲ ਹੈਲਥ ਖੇਤਰ ਵਿੱਚ ਕੋਵਿਡ-19 ਦੇ 358 ਨਵੇਂ ਕੇਸ ਹੋਏ ਨੇ। ਹੈਲਥ ਖੇਤਰ ਵਿੱਚ 638, ਆਈਲੈਂਡ ਹੈਲਥ ਖੇਤਰ ਵਿੱਚ 54, ਇੰਟੀਰੀਅਰ ਹੈਲਥ ਖੇਤਰ ਵਿੱਚ 132, ਨਾਰਦਰਨ ਹੈਲਥ ਖੇਤਰ ਵਿੱਚ 79 ਕੇਸ ਹੋਏ ਨੇ ਅਤੇ ਕੈਨੇਡਾ ਤੋਂ ਬਾਹਰ ਰਹਿਣ ਵਾਲੇ ਵਿਅਕਤੀਆਂ ਦਾ ਇੱਕ ਨਵਾਂ ਕੇਸ ਸਾਹਮਣੇ ਆਇਆ ਹੈ। ਕੋਵਿਡ-19 ਨਾਲ ਸੰਬੰਧਿਤ 2 ਨਵੀਆਂ ਮੌਤਾਂ ਹੋਈਆਂ ਨੇ ਅਤੇ ਬ੍ਰਿਟਿਸ਼ ਕੋਲੰਬੀਆ ਵਿੱਚ ਕੁੱਲ ਮੌਤਾਂ ਦੀ ਗਿਣਤੀ 1495 ਹੋ ਗਈ ਹੈ। ਫਿਲਹਾਲ ਵਰਲਡ ਨਿਊਜ਼ ਵਿੱਚ ਇੰਨਾ ਹੀ। ਦੇਸ਼ ਨਾਲ ਦੀ ਬਾਕੀ ਖਬਰਾਂ ਦੀ ਜਾਣਕਾਰੀ ਲਈ ਤੁਸੀਂ ਬਣੇ ਰਹੋ ਸਾਡੇ ਨਾਲ ਚੰਡੀਗੜ੍ਹ ਟਾਈਮ TV ਤੇ। ਧੰਨਵਾਦ।